Right guys, we're here today to have some breakfast at the Kingdom Suite. So it's been, we read a Fajr, me and Vaseem bhai, and Vaseem bhai said he has a breakfast here in Alum Rock from the Kingdom, and they make special breakfast, make everything fresh here. So you know, even the lassi made of the fresh yogurt and milk. They open 7:30, and I think breakfast is only on Saturday, Sunday. Yes. So yeah, only Saturday and Sunday. So we're gonna take you inside, and we're gonna show you. And we got. They actually make one thing good about them. They actually make puriyan right in front of you, so you'll see how they make puriyan, and also they make Mittai from the fish Desi Ghee. So I'm gonna show you that as well. So yeah, let's go inside and have a look and have some breakfast. Come on. ये लूची बन रही है जी। आज जनाब ਤੁਹਾਨੂੰ देसी घी ਦਾ ਹਲਵਾ ਪੂੜੀ ਖਾਈ ਕਿੰਗਡਮ ਸਵੀਟ 2 ਐਂਡ ਆਲਮ ਰੌਕ ਦੀ। क्या बात है जी, इंशाल्लाह देसी घी ਦੇ ਲੱਸੀ ਵੀ ਦੱਸੋ ਨਾ ਆਪਣੀ ਫੁੱਲ ਸਵਾਦ ਦੀ ਬਣੀ ਹੁੰਦੀ ਹੈ। ਇਹ ਸਾਡੇ ਜਨਾਬ ਸਪੈਸ਼ਲ ਮਲਾਈ ਵਾਲੀ ਲੱਸੀ ਹੁੰਦੀ ਹੈ, ਕਸ਼ਮੀਰੀ ਚਾਹ ਹੁੰਦੀ ਹੈ। ਇਹ ਦੇਖੋ ਜਰਾ ਹਲਵੇ ਤੇ ਨਜ਼ਰ ਮਰਾਓ ਜੀ। ਇੰਸ਼ਾਅੱਲਾ ਤੁਹਾਨੂੰ ਪੂਰੇ ਯੂਕੇ ਤੇ ਸਾਰਾ ਟੇਸਟ ਤੁਹਾਨੂੰ ਮਿਲਣਗੇ ਜੀ। ਆਓ ਤਸ਼ਰੀਫ ਤੇ ਆਓ। ਹਾਂਜੀ ਭਾਈ ਤੁਹਾਡੇ 5 ਪੋਰਸ਼ਨ ਨੇ ਜੀ। अच्छा इस हलवे की क्या खसूसियात है? ਇਹ ਹਲਵਾ ਜਨਾਬ ਇਨਸ਼ਾਅੱਲਾ ਦੇਖੋ ਇੱਕ ਤਾਂ ਜਿਹੜੀ ਲੱਸੀ ਹੈ ਨਾ ਜੀ जी ਲੱਸੀ ਅਸੀਂ ਆਪਣਾ ਦਹੀਂ ਜਮਾ ਕੇ ਫੇਰ ਬਣਾਈ ਜੀ। ਸਾਡੇ ਲੱਸੀ ਇੱਥੇ ਹਾਲਾਂਕਿ 20 ਕਿਸਮ ਦੇ ਦਹੀਂ ਹੈਗੇ ਨੇ, ਇਹ ਹੁਣ ਤੁਹਾਨੂੰ ਪੂਰੇ ਕਹਿ ਲਓ ਕਿ ਪਾਕਿਸਤਾਨ ਵਾਲੀ ਫੈਸਲਾਬਾਦ ਦੀ ਲੱਸੀ ਮਿਲੇਗੀ ਘੰਟਾ ਘਰ ਵਾਲੀ ਜੀ। अच्छा घंटा घर वाली लस्सी। ਹਾਂਜੀ ਮਲਾਈ ਪਾ ਕੇ ਜੀ। ਇਹਦਾ ਜਿਹੜਾ ਹਲਵਾ ਹੈਗਾ ਤੁਸੀਂ ਮਾਸ਼ਾਅੱਲਾ ਖਾਂਦੇ ਹੀ ਹੈਗੇ ਜੀ। ਭਾਜੀ ਹੁਣੀ ਤਸ਼ਰੀਫ ਤੇ ਆਉਂਦੇ ਨੇ ਇਨਸ਼ਾਅੱਲਾ ਤੁਹਾਨੂੰ ਇਦਾਂ ਦੇ ਜ਼ਾਇਕੇ ਨਹੀਂ ਆਉਂਦੇ ਹਾਂਜੀ ਲੋਰਾਂ ਦੇ ਬੰਦੇ ਖਲਤੇ ਨਾ ਇੱਥੇ ਲੋਰਾਂ ਦੇ ਲਾਹੌਰ ਤੇ ਫਿਰ ਲਾਹੌਰ ਹੈਗਾ ਜੀ। ਸਾਡੇ ਫੈਸਲਾਬਾਦ ਘੰਟਾ ਘਰ ਦੀ ਲੱਸੀ ਬੜੀ ਪਪੂਲਰ। कॉलेज के पाया ने ਹਾਂਜੀ ਇਹ ਜਨਾਬ ਦੇਖੋ ਨਾ ਮਾਸ਼ਾਅੱਲਾ ਚਨੇ ਹੈਗੇ ਨੇ ਦੇਸੀ ਘਿਓ ਦੇਸੀ ਮਜ਼ੇ ਦੀ ਗੱਲ ਭਾਜੀ ਪਤਾ ਕੀ ਜੀ जी ਕੜੀਆਂ ਜਿਹੜੀਆਂ ਚਮਚ ਨਾਲ ਨਹੀਂ ਖਾਂਦੇ ਆ। ਸਾਡੇ ਤੁਸੀਂ ਚਨੇ ਜਿਹੜੇ ਆ ਨਾ ਚਮਚ ਨਾਲ ਵੀ ਖਾਓਗੇ ਤੁਹਾਡਾ ਦਿਲ ਹੀ ਨਹੀਂ ਭਰੇਗਾ। ਤੇ ਤੁਸੀਂ ਇੱਥੇ ਅਮੂਮਨ ਪੂੜੀਆਂ ਖਾਂਦੇ ਜੇ ਨਾ, ਸਾਡੇ ਨੂੰ ਸਾਰੀ ਇੱਥੇ ਅਸੀਂ ਕਿਸੇ ਦੀ ਕੋਈ ਨਹੀਂ ਬਾਤ ਕਰਦੇ, ਅਸੀਂ ਆਪਣੀ ਬਾਤ ਕਰਦੇ ਹਾਂ। ਤੁਸੀਂ ਇੱਥੇ ਪੂੜੀ ਖਾਓਗੇ ਤੇ ਉਹਨਾਂ ਰਬੜ ਦੀ ਤਰ੍ਹਾਂ ਹੁੰਦੀ ਹੈ। ਇਹ ਤੁਹਾਨੂੰ ਕ੍ਰਿਸਪੀ ਖਸਤਾ ਇਹ ਓਵਰ ਈਟਨ ਵੀ ਕਰ ਲਓ ਤੇ ਤੁਹਾਨੂੰ ਬੁਰਾ ਫੀਲ ਨਹੀਂ ਹੋਏਗਾ। तो वो पीछे की चीज़ है। ਸੁਣਾਓ ਜੀ ਇਹ ਭਾਈ ਸਾਡਾ ਇੱਕ ਪੋਰਸ਼ਨ ਹੁੰਦਾ, ਇੱਕ ਪੋਰਸ਼ਨ ਹੁੰਦੀ ਹੈ ਨਾ 4 ਪੂੜੀਆਂ ਦੀ जी 4 ਪੂੜੀਆਂ ਹੁੰਦੀਆਂ ਪਲੱਸ ਇਹ ਆਲੂ ਭਾਜੀ ਹੁੰਦੀ ਹੈ, ਪਿਕਲ ਅਚਾਰ ਹੁੰਦਾ ਜੀ, ਚਨੇ ਹੁੰਦੇ ਨੇ ਤੇ ਇਹ ਸਾਰਾ ਪੋਰਸ਼ਨ ਜਿਹੜਾ ਸਾਡਾ ਇੱਕੋ ਪੋਰਸ਼ਨ ਮੁਜ਼ੱਫਰ ਦਾ ਇੱਥੇ ਬੈਠ ਖਾਂਦੇ ਜੇ ਨਾਸ਼ਤਾ ਕਰਦੇ ਨੇ। ਇਹ ਤੁਹਾਨੂੰ ਆਫਰ ਹੈਗੀ ਆ ਕਿ 2 ਵਾਰੀ ਹਲਵਾ ਖਾਓ, 4 ਵਾਰੀ ਖਾਓ, ਫੁੱਲ ਜਿਹੜਾ ਦਿਲ ਭਰ ਕੇ ਤੁਸੀਂ ਖਾਓ ਪੀਓ। ਕੋਈ ਐਕਸਟਰਾ ਚਾਰਜ ਕੋਈ ਨਹੀਂ ਹੈ। ਇਹ ਨਹੀਂ ਗੱਲ ਕਰਨੀ ਨਾ ਜੀ ਨਹੀਂ ਇਹ ਹਲਵੇ ਦੀ ਗੱਲ ਨਹੀਂ ਕਰਨੀ। ए अंकल तुसी कितने टाइम पे बना रहे हो? ਬੈਂਕ ਲਾ ਹੋ ਜਾਓ। ਇਹ ਸਾਡੀ ਜਨਾਬ ਸਾਡੀ 5ਵੀਂ ਜਨਰੇਸ਼ਨ ਹੈ ਇਸ ਫੀਲਡ ਵਿੱਚ। 5th जनरेशन। ਹਾਂਜੀ ਟੇਸਟ ਆਫ ਜਨਰੇਸ਼ਨ ਆ ਸਾਡਾ, ਇੱਕ ਬੰਦੇ ਦੀ ਹੈਗੀ। ਇਹ ਇਨਸ਼ਾਅੱਲਾ ਤੁਸੀਂ ਆਓ ਖਾਓ, ਅਸੀਂ ਤੁਹਾਨੂੰ ਬੜੇ ਮਸੂਕ ਨਾਲ ਕਹਿੰਦੇ ਕਿ ਤੁਹਾਨੂੰ ਇਨਸ਼ਾਅੱਲਾ ਇਹ ਟੇਸਟ ਤੁਹਾਨੂੰ ਕਿਤੇ ਨਹੀਂ ਮਿਲੇਗਾ। ਬਾਕੀ ਸਾਡੇ ਨਾਲੋਂ ਸਾਰੇ ਚੰਗੇ ਨੇ। तुसी फैसलाबाद चो? ਜੀ ਭਾਈ ਅਸੀਂ ਫੈਸਲਾਬਾਦ ਮਾਸ਼ਾਅੱਲਾ ਕਹਿ ਲਓ ਕਿ ਸਾਡੀ ਕਾਲਾ ਸਵੀਟ ਗੁਲਾਮ ਹੁੰਦਾ ਮਾਰਕੀਟ ਹੈ। ओ मैं दूसरी स्पार्क हिल ब्रांच जाना ना, वो भी सेम है? ਹਾਂਜੀ स्पार्क हिल ब्रांच भी सेम है? ਹਾਂਜੀ ਸਾਡੀਆਂ ਇੱਥੇ ਯੂਕੇ ਦੇ ਵਿੱਚ ਹੈਗੀਆਂ ਜੀ ਆਪਣੀਆਂ 3 ਬ੍ਰਾਂਚਾਂ। ਇੱਕ ਸਾਡੀ ਆਲਮ ਰੋਡ ਤੇ ਹੈ 219 ਆਲਮ ਰੋਡ, ਇੱਕ ਹੈਗੀ ਸਾਡੀ ਸਟੈਫਰ ਰੋਡ ਤੇ जी उधर। ਅਸੀਂ ਫਰੈਂਚਾਈਜ਼ੀ ਦੀ ਲੈਸਟਰ ਦੀ। अच्छा अच्छा ਸਹੀ ਜਗ੍ਹਾ ਦੇ ਨਾਮ अच्छा ਚਲੋ ਇਹਨਾਂ ਨੂੰ ਲੱਸੀ ਪੀਓ ਤੇ ਫਿਰ ਇਨਸ਼ਾਅੱਲਾ ਸਾਨੂੰ ਦੱਸਾਂ ਲੱਸੀ ਕੈਸੀ ਹੈ। ठीक। The lassi, right? Freshly made, homemade, freshly made from a fresh yogurt made in the kingdom itself. So इधर ही बनाया ने क्या होने अपना दही ते दही नहीं फिर इधर ही लस्सी. So let's have a taste. Nice man, very nice. Very soft, bro. Never had to taste this before, man. Especially 8 a.m. on Sunday. How's the taste? Good, very fresh, very sweet. Not too sweet though. Nice. How's the taste? I'm not recording your face. Very tasty. It's shy. You won't go on my video. Very tasty. Fresh taste. Yeah. Fresh taste.
So tasty. पाकिस्तान में याद आई है Yeah. 100%. गिव अस अ बिट ऑफ साल भी ना क्या 100% Pakistani. Fresh taste. फ्रेश टेस्ट सो यू कम रेगुलरली हियर Not at all. Sometimes. a lot of cakes here, so a cake बना रहे हैं जहाँ पे variety of cakes here. I've taken some from the other branch, Muzaffar Road one. As well as that, they make mithais and jalebis. सब कुछ देसी कीनियाँ जलेबियाँ मिठाइयाँ बननियाँ here. So uncle, thank you very much. Very nice. बहुत अच्छा खाना है. ਥੈਂਕ ਯੂ ਜਨਾਬ, ਬਹੁਤ ਸ਼ੁਕਰੀਆ ਤੁਹਾਡੇ ਤਸ਼ਰੀਫ ਲਿਆਂਦਾ ਜੀ। ਸਾਨੂੰ ਇਹ ਦੱਸੋ ਤੁਹਾਨੂੰ ਹਲਵਾ ਪੂਰੀ ਕਿਹਦਾ ਲੱਗਾ? बहुत nice, very nice खाना है. ਅਗਰ ਤੁਹਾਨੂੰ ਅਸੀਂ ਇਹ ਸਵਾਲ ਕਰੀਏ ਕਿ ਇਹਨੂੰ ਪਹਿਲੇ ਤੁਸੀਂ ਇੱਥੋਂ ਦਾ ਇਸ ਤਰ੍ਹਾਂ ਦਾ ਹਲਵਾ ਪੂਰੀ ਕਿਵੇਂ ਖਾਧਾ ਤਾਂ ਕੀ ਜਵਾਬ ਦਿਓਗੇ? नहीं. ਪੂਰੇ ਸਾਡੇ ਲਈ ਬੜੇ ਆਜ਼ਾਦ ਦੀ ਬਾਤ ਹੈਗੀ ਹੈ ਕਿ ਅਗਰ ਤੁਸੀਂ ਕਹੋਗੇ ਅਸੀਂ ਇਸ ਤਰ੍ਹਾਂ ਦਾ ਹਲਵਾ ਪੂਰੀ ਨਹੀਂ ਕਰੂਗੇ। Very nice हलवा पूरी, especially fresh and ਮੈਨੂੰ ਤੁਹਾਡਾ ਇਹ ਲੂਚੇ ਬਣਾਉਣੇ ਦਾ ਅੰਦਾਜ਼ ਬੜਾ ਅੱਛਾ ਲੱਗਿਆ। ਇਹ ਜਿਹੜੇ ਨਹੀਂ ਤੁਸੀਂ ਟਪ ਲਾਈਵ ਕਰਕੇ ਬਣਾਉਣੇ ਹੋ ਇਹ ਇੱਥੇ ਲੱਗਣਾ ਜੇ ਪਾਕਿਸਤਾਨ ਵਿੱਚ ਬੰਦਾ ਹੋਣਾ। ਇਹਦਾ ਸਾਡੀ ਮਠਿਆਈ ਜਿਹੜੀ ਹੈ ਉਹ ਵੀ ਪਿਓਰ ਦੇਸੀ ਘੀ ਦੀ। ਉਹ ਮੈਂ ਖਰੀਦਣਾ ਹੋਣਾ ਦੂਜੀ ਬ੍ਰਾਂਚ। ਹਾਂਜੀ ਜੀ ਬੰਦੇ ਦੀ ਬਾਤ ਕੀ ਹੈ ਕਿ ਤੁਸੀਂ ਆਪ ਨੂੰ ਆਉਂਦੇ ਚਲੇ ਜਾਓ ਜੀ ਕਹਿੰਦੇ ਨੇ ਅੱਛੇ ਹਲਵੇ ਦਾ ਰੇਟ ਫਲਾਣੇ ਦਾ ਰੇਟ ਅਸੀਂ ਸੇਮ ਪ੍ਰਾਈਸ ਰੱਖੀ ਹੋਈ ਹੈ 10 ਪਾਉਂਡ ਦੀ ਕਿਲੋ। ਬਿਸਮਿਲ੍ਲਾ ਕਰਕੇ ਜਿੰਨੀ ਮਰਜ਼ੀ ਆ ਕੇ ਲੈ ਕੇ ਜਾਓ ਔਰ ਇਸ ਦਾਅਵੇ ਨਾਲ ਕਿ ਹਲਵਾ ਤੁਹਾਨੂੰ ਇਹ ਟੇਸਟ ਪੂਰੇ ਯੂਕੇ 'ਚ ਨਹੀਂ ਮਿਲੇਗਾ। Brilliant. ਅੱਲਾ ਦੀ ਰਹਿਮਤ। Brilliant. Thank you. So people, अंकल को ला के ताज़ी संडे मॉर्निंग ब्रेकफास्ट खाओ। लूचियाँ तो आडे थे सामने बना सन, कोई पीछे नहीं, सामने फ्रेश प्लेटा नहीं होते। ते हलवा जितना खाने हो खाओ। जी भर के खाओ। हाँ, रीफिल, फ्री रीफिल। ठीक है अंकल, थैंक यू वेरी मच।